ਵੱਲੀ ਵਤਨ ਤੇ ਬਾਜ ਬਿਰਾਵਾਂ ਦੇ ਸ਼ਹਿਜ਼ਾਦੀ ਸ਼ਰਮ ਹਯਾ ਦੀ ਬਹੁ ਦੇਰ ਤਾਈ ਰਹੀਏ ਰੈਣ ਕਰੇਂਦੀ ਗੱਲ ਲਾ ਕੇ ਕਬਰ ਭਿਰਾ ਦੀ ਬੀਬੀਆਂ ਦੀ ਰੱਬ ਜਾਣੇ ਕਿਉਂ ਨਹੀਂ ਮੈਨੂੰ ਮੌਤ ਆਈ ਰਹੀਏ ਵੱਲ ਵੱਲ ਵੀਰ ਨੂੰ ਆਦੀ ਉੱਠੀ ਡੇਕ ਤਾਂ ਸਹੀ ਮੈਂ ਆ ਗਈ ਹਾਂ ਲੁਟਵਾ ਕੇ ਚਾਦਰ ਮਾ ਦੀ ਮੇਰੇ ਬਾਈ ਬਲਰਾਮ ਸਮੈ ਨਬ ਆਪਕੇ ਸਾਹਮਣੇ ਜ਼ਾਕਰ ਇਕਤਦਾਰ ਆਰਫ ਸਾਹਿਬ ਖਿਤਾਬ ਫਰਮਾਏਂਗੇ ਔਰ ਇਨਕੇ ਫੌਰਨ ਬਾਅਦ ਜਨਾਬ ਕਿਬਲਾ ਪੀਰ ਸੈਦ ਮਜ਼ਹਬ ਸੈਨ ਬੁਖਾਰੀ ਸਾਹਿਬ ਆਪਕੇ ਸਾਹਮਣੇ ਖਿਤਾਬ ਫਰਮਾਏਂਗੇ ਉਨਕੇ ਫੌਰਨ ਬਾਅਦ ਸੈਦ ਅਮਜਦ ਅਲੀ ਸ਼ਾਹ ਸਾਹਿਬ ਖਿਤਾਬ ਫਰਮਾਏਂਗੇ ਔਰ ਉਨਕੇ ਫੌਰਨ ਬਾਅਦ ਜਨਾਬ ਅਲੀ ਰਜ਼ਾ ਸ਼ਾਹ ਸਾਹਿਬ ਆਪ ਬੰਗਲਾ ਯਾਸਮੀਨ ਮਿੰਬਰ ਪੇ ਤਸ਼ਰੀਫ ਫਰਮਾਏ ਜਨਾਬ ਰਾਏ ਸਾਜਦ ਇਕਰਾਮ ਸਾਹਿਬ ਤੋ ਇਨਸ਼ਾਅੱਲਾ ਸੈਦ ਹੈਦਰ ਅਬਾਸ ਰਿਜ਼ਵੀ ਸਾਹਿਬ ਕੇ ਫੌਰਨ ਬਾਅਦ ਰਾਏ ਸਾਜਦ ਇਕਰਾਮ ਸਾਹਿਬ ਆਪਕੇ ਸਾਹਮਣੇ ਖਿਤਾਬ ਫਰਮਾਏਂਗੇ ਤੋ ਅਬ ਆਪਕੇ ਸਾਹਮਣੇ ਜਨਾਬ ਇਕਤਦਾਰ ਆਰਫ ਸਾਹਿਬ ਖਿਤਾਬ ਫਰਮਾ ਰਹੇ ਹਾਂ ਸੂਰਤ ਫਾਤਿਹਾ ਬਿਸਮਿਲਲਾਹਿ ਰਹਿਮਾਨ ਰਹੀਮ ਅਲਹਮਦੁਲਿਲਾਹਿ ਰੱਬਿਲ ਆਲਮੀਨ ਅਸਤਾਈਨਹਿ ਦੀਨ ਸਿਰਾਤ ਅੱਲਾਹੁਮਾ ਸਲੀ ਅਲਾ ਮੁਹੰਮਦਿਨ ਵਾਲੇ ਮੁਹੰਮਦ ਦੁਆਏ ਮੇਰਾ ਮਾਲਿਕ ਮੇਰਾ ਖਾਲਿਕ ਤੁਹਾਡੇ ਇੱਥੇ ਟੋਰਾ ਕਬੂਲ ਮਨਜ਼ੂਰ ਫਰਮਾਵੇ ਬਾਨੀ ਆਂਦੀ ਵਿੱਚ ਆਈ ਹੋਈ ਫਰਸ਼ਿਆਜ਼ਾ ਆਪਣੀ ਬਾਰਗਾਹ 'ਚ ਕਬੂਲ ਅਤੇ ਮਨਜ਼ੂਰ ਫਰਮਾਵੇ ਜਿਤਨੇ ਮਰਹੂਮੀਨ ਦੁਨੀਆ ਤੋਂ ਜਾ ਚੁੱਕੇ ਨੇ ਮਾਲਿਕ ਉਹਨਾਂ ਨੂੰ ਸਈਦ ਉਹ ਸ਼ਹਦਾ ਦੇ ਕਦਮਾਂ ਜਗ੍ਹਾ ਤਾਂ ਫਰਮਾਵੇ ਜਿਹੜੇ ਬਿਮਾਰ ਨੇ ਬਿਮਾਰੇ ਕਰਬਲਾ ਦੀਆਂ ਬਿਮਾਰੀਆਂ ਦਾ ਵਾਸਤਾ ਮਾਲਿਕ ਉਹਨਾਂ ਨੂੰ ਸ਼ਿਫਾਏ ਕੁੱਲੀ ਅਤਾ ਫਰਮਾਵੇ ਜਿਹੜੇ ਮਕਰੂਜ਼ ਨੇ ਉਹਨਾਂ ਦੇ ਗਾਇਬ ਤੋਂ ਕਰਜ਼ਾ ਤਾ ਫਰਮਾਵੇ ਜਨਾਬ ਰੁਬਾਬ ਦੇ ਨਿੱਕੇ ਸਿਪਾਹੀ ਦਾ ਸਦਕਾ ਜਿਹੜੇ ਜਿਹੜੇ ਬੇ ਔਲਾਦ ਹਜ਼ਰਾਤ ਹਨ ਮਾਲਿਕ ਉਹਨਾਂ ਨੂੰ ਔਲਾਦ ਨਰੀਨਾ ਤਾ ਫਰਮਾਵੇ ਜ਼ੁਲਮ ਸਹਿ ਸਹਿ ਥੱਕ ਗਏ ਹਾਂ ਸਾਡੇ ਬਾਰਵੇਂ ਆਕਾ ਦਾ ਜ਼ਹੂਰ ਜਲਦ ਫਰਮਾਵੇ ਏਡੀ ਵੱਡੀ ਸਲਵਾਤ ਪੜ੍ਹ ਲਓ ਦੁਆ ਮੁਸਤਜਾਬ ਹੋ ਜਾਵੇ ਅੱਲਾਹੁਮਾ ਸੱਲੇ ਅਲਾ ਮੁਹੰਮਦ ਥੋੜ੍ਹੇ ਬੰਦੇ ਨਹੀਂ ਕਾਫ਼ੀ ਹਜ਼ਰਾਤ ਤਸ਼ਰੀਫ ਫਰਮਾਓ ਬਾਬਾ ਜ਼ੇ ਬੁਲੰਦ ਸਲਵਾਤ ਪੜ੍ਹ ਲਓ ਨਾਰੇ ਤਕਬੀਰ ਮੁਹੰਮਦ ਵਾਲੇ ਮੁਹੰਮਦ ਦੇ ਖਾਲਿਕ ਦਾ ਨਾਂ ਬੁਲੰਦ ਹੈ ਬੁਲੰਦ ਆਵਾਜ਼ ਨਾਲ ਨਾਰੇ ਤਕਬੀਰ ਨਾਰੇ ਰਿਸਾਲਤ ਨਾਰੇ ਰਿਸਾਲਤ ਨਾਰੇ ਹੈਦਰੀ ਅਲੀ ਦਾ ਨਾਮ ਚਾਵਣਾ ਖਤਮੇ ਕੁਰਾਨ ਦਾ ਸਵਾਬ ਹੈ ਜਿਤਨੇ ਮੋਮਨ ਮਵਾਲੀ ਸ਼ੀਆ ਸੁਨੀ ਭਾਈ ਬੈਠੇ ਹੋ ਪੂਰੀ ਤਾਕਤ ਨਾਲ ਦੋਵੇਂ ਹੱਥ ਬੁਲੰਦ ਕਰਕੇ ਹੈਦਰੀ ਕੀ ਆਇਲੀ ਕਿਬਲਾ ਇਜਾਜ਼ਤ ਜੀ ਹੈਦਰ ਭਾਈ ਮੇਰੇ ਤੋਂ ਪਹਿਲੇ ਪੜ੍ਹਨ ਵਾਲੇ ਬਹੁਤ ਬਿਹਤਰੀਨ ਮਦਾ ਖਾਨ ਔਰ ਮੇਰੇ ਬਾਅਦ ਸਰਮਾਇਆ ਮਿਲਤ ਸ਼ਰੀਫ ਫਰਮਾਨੇ ਜਨਾਬ ਹੈਦਰ ਰਿਜ਼ਵੀ ਸਾਹਿਬ ਔਰ ਕਿਬਲਾ ਸੈਯਦ ਸਰਦਾਰ ਮੇਰੇ ਇਹਨਾਂ ਕੋਲ ਦੁਆ ਲੈਣੀ ਹੈ ਮੈਂ ਗੁਜਰਾਂਵਾਲੇ ਤੋਂ ਸਫ਼ਰ ਕਰਕੇ ਤੁਹਾਡੇ ਤੱਕ ਆਇਆ ਲਾਵਾਂ ਮੁੰਤਜ਼ਰ ਸਾਹਿਬ ਮਾਲਿਕ ਇਹਨਾਂ ਦੇ ਜਿਹੜੀ ਇਹਨਾਂ ਮਾਤਮ ਦੀ ਸਭ ਵਿਛਾਈ ਹੈ ਆਪਣੀ ਬਾਰਗਾਹ 'ਚ ਕਬੂਲ ਅਤੇ ਮਨਜ਼ੂਰ ਫਰਮਾਵੇ ਉਹਨਾਂ ਹੁਕਮ ਕੀਤਾ ਮੈਂ ਹੁਕਮ ਦੀ ਤਮੀਲ 'ਚ ਆਇਆ ਨਵਾਬ ਸਾਹਿਬ ਕਿਬਲਾ ਵਾਲਿਦ ਮੁਹਤਰਮ ਮਾਲਿਕ ਉਹਨਾਂ ਦੇ ਦਰਜਾਤ ਬੁਲੰਦ ਫਰਮਾਵੇ ਉਹਨਾਂ ਦੇ ਨਾਲ ਕਾਫ਼ੀ ਡਿਊਟੀਆਂ ਇਸ ਬਾਰਗਾਹ 'ਚ ਕੀਤੀਆਂ ਇੱਥੇ ਕੀਤੀਆਂ ਮੇਰੇ ਅੱਗੇ ਕਾਪੀ ਕੋਈ ਨਹੀਂ ਤੁਹਾਡੇ ਚਿਹਰਿਆਂ ਨੂੰ ਵੇਖ ਕੇ ਮਜਲਿਸ ਪੜ੍ਹਨ ਦੀ ਕਿਉਂਕਿ ਦੁਨੀਆ 'ਤੇ ਸਿਰਫ ਵਾਹਦ ਜ਼ਾਕਰ ਕਿਬਲਾ ਨਵਾਬ ਆਰਿਫ ਸਾਹਿਬ ਸਨ ਜਿਨ੍ਹਾਂ ਦੇ ਅੱਗੇ ਕਾਪੀ ਨਹੀਂ ਸੀ ਅਤੇ ਸਾਰਾ ਜਹਾਨ ਹੀ ਉਹਨਾਂ ਦੀ ਕਾਪੀ ਮੈਂ ਚੰਦ ਲਫ਼ਜ਼ ਰਿਸਾਲ ਕਰਨੇ ਨੇ ਮੈਂ ਜ਼ਿਆਦਾ ਦੇਰ ਹਾਇਲ ਨਹੀਂ ਹੋਣਾ ਤੁਹਾਡੇ ਦਰਮਿਆਨ ਇੱਕ ਹੁੰਦਾ ਅਸਲੂਬੇ ਬਿਆਨ ਬਿਆਨ ਕਰਨ ਦਾ ਤਰੀਕਾ ਉਹ ਮੈਂ ਆਪਣੀ ਇਸਤਤਾਤ ਦੇ ਮੁਤਾਬਿਕ ਬਿਆਨ ਕਰ ਸਕਾਂ ਇੱਕ ਹੁੰਦਾ ਅਸਲੂਬੇ ਸਮਾਤ ਸੁਣਨ ਦਾ ਤਰੀਕਾ ਅਗਰ ਤੁਸੀਂ ਸਲਾਹੀਅਤ ਨਾਲ ਬੋਲੋਗੇ ਤਾਂ ਮੈਂ ਸਲਾਹੀਅਤ ਨਾਲ ਪੜ੍ਹਾਂਗਾ ਕਿਉਂਕਿ ਵਾਲਿਦ ਮੋਹਤਰਮ ਮੈਂ ਆਉਂਦੇ ਸਨ ਕਿ ਮੈਂ ਜ਼ਾਕਰਾਂ ਨੂੰ ਆਉਂਦਾ ਸਿਰ ਮਾਰ ਕੇ ਨਾ ਪੜਿਆ ਕਰੋ ਤੁਸੀਂ ਸਿਰ ਮਾਰ ਕੇ ਸੁਣਨ ਲੱਗ ਪਏ ਤੁਸੀਂ ਇੱਕ ਇੱਕ ਵਾਰੀ ਵਾਹ ਵਾਹ ਕਰਦੇ ਹੋ ਅਤੇ ਸਾਨੂੰ ਭੁੱਲੀਆਂ ਗੱਲਾਂ ਯਾਦ ਆ ਜਾਂਦੀਆਂ ਨੇ ਅਤੇ ਇੱਕ ਵਾਰੀ ਚੁੱਪ ਕਰਦੇ ਹੋ ਅਤੇ ਪਿੰਡ ਦਾ ਰਾਹ ਵੀ ਭੁੱਲ ਜਾਂਦਾ ਮੌਲਾ ਦੇ ਬਿਹਤਰੀਨ ਸ਼ਾਇਰ ਬੈਠੇ ਨੇ ਹੁਕਮ ਦੇ ਮੁਤਾਬਿਕ ਦੋ ਮੈਂ ਜਨਾਬ ਨਜ਼ਮਾਂ ਸੁਣਾਉਣੀਆਂ ਨੇ ਉਸ ਤੋਂ ਬਾਅਦ ਦੋ ਚਾਰ ਮਿੰਟ ਦੀ ਸਮਾਂ ਖਰਾਸ਼ੀ ਇੱਕ ਕਸੀਦਾ ਤਾਲਬੇ ਦੁਆ ਇਜਾਜ਼ਤ ਹੈ ਮੈਂ ਬਾਨੀਆਂ ਦੇ ਹੁਕਮ ਨਾਲ ਪੜ੍ਹਦਾ ਪਿਆ ਵਾਲਿਦ ਮੁਹਤਰਮ ਸੁਲਤਾਨੁਲ ਜ਼ਾਕਰੀਨ ਕਿਬਲਾ ਨਵਾਬ ਆਰਿਫ ਠੰਡੂ ਸਾਹਿਬ ਉਹਨਾਂ ਦੀ ਕਲਮ 'ਚੋਂ ਨਿਕਲੀਆਂ ਚਾਰ ਸਤਰਾਂ ਉਹ ਫਰਮਾਉਂਦੇ ਨੇ ਕਿ ਉਹ ਖੁਸ਼ ਕਲਾਮ ਹੈ ਅੱਛਾ ਕਲਾਮ ਕਹਤੇ ਹੈ ਜਾਗਣਾ ਇੱਕ ਇੱਕ ਸਤਰ ਦੇ ਨਾਲ ਆਉਣਾ ਇੰਤਹਾਈ ਸ਼ੁਕਰੀਆ ਇਹ ਚੰਗਾ ਸ਼ਾਇਰ ਹੈਦਰ ਰਿਜ਼ਵੀ ਸਾਹਿਬ ਬੈਠੇ ਨੇ ਮੇਰੇ ਤੋਂ ਹਜ਼ਾਰ ਹਾਂ ਅੱਛਾ ਪੜ੍ਹਨ ਵਾਲੇ ਔਰ ਬੌਲਾ ਦੇ ਬਹੁਤ ਬਿਹਤਰੀਨ ਸ਼ਾਇਰ
ਉਹਨਾਂ ਨੂੰ ਪਤਾ ਹੈ ਵਾਲਿਦ ਮੋਹਤਰਮ ਫਰਮਾਉਂਦੇ ਸਨ ਕਿ ਬੇਟਾ ਚੰਗਾ ਸ਼ਾਇਰ ਉਹ ਹੁੰਦਾ ਹੈ ਜਿਹੜਾ ਪਹਿਲੀ ਸਤਰ ਪੜ੍ਹੇ ਲੋਕ ਹੈਰਾਨ ਹੋ ਜਾਣੇ ਆਖਣਾ ਕੀ ਚਾਹੁੰਦਾ। ਜਦੋਂ ਦੂਜੀ ਸਤਰ ਪੜ੍ਹੇ ਹਰ ਬੰਦਾ ਆ ਕੇ ਗੱਲ ਦਾ ਸਾਨੂੰ ਪਤਾ ਸੀ ਇਹਨੂੰ ਕਿਸ ਦੱਸੀ। ਮੈਂ ਪਹਿਲੀ ਸਤਰ ਪੜ੍ਹੀਏ ਕੁਛ ਵਾਅਦੇ ਨਹੀਂ ਹੋਇਆ। ਇਨਸ਼ਾਅੱਲਾ ਜਦੋਂ ਚੌਥੀ ਸਤਰ ਪੜ੍ਹਾਂਗਾ ਹਰ ਲਬ ਅਲੀ ਅਲੀ ਕਰੇ ਸੀ। ਉਹ ਖੁਸ਼ ਕਲਾਮ ਹੈ ਅੱਛਾ ਕਲਾਮ ਕਹਤੇ ਹੈ, ਇਹ ਹੱਥਾਂ ਪੈਰਾਂ ਦੀ ਜ਼ਾਕਰੀ ਮੈਨੂੰ ਨਹੀਂ ਆਉਂਦੀ। ਉਹ ਖੁਸ਼ ਕਲਾਮ ਹੈ ਅੱਛਾ ਕਲਾਮ ਕਹਤੇ ਹੈਂ, ਹੈ ਉਨਕੇ ਹਾਥ ਮੇਂ ਹੱਕ ਕਾ ਨਿਜ਼ਾਮ ਕਹਤੇ ਹੈਂ। ਜਾਗਣਾ ਚੌਥੀ ਸਤਰ ਖਸੂਸਨ ਤਵੱਜੋ। ਉਹ ਖੁਸ਼ ਕਲਾਮ ਹੈ, ਇਹ ਜਿਹੜਾ ਭਵਾਣਾ ਹੈ ਨਾ ਇਹ ਸਾਡੇ ਪਾਕਿਸਤਾਨ ਦਾ ਲਖਨਊ ਹੈ, ਅਤੇ ਅਗਰ ਤੁਸੀਂ ਇੱਥੇ ਵੀ ਸਤਰਾਂ ਨਹੀਂ ਨਾ ਸੁਣਨੀਆਂ ਤਾਂ ਫਿਰ ਮੇਰਾ ਖਿਆਲ ਹੈ ਮੈਂ ਪਿਸ਼ੌਰ ਜਾ ਕੇ ਵੀ ਸਤਰਾਂ ਪੜ੍ਹਾਂਗੇ ਉੱਥੇ ਵੀ ਕੋਈ ਮੁੱਲ ਨਹੀਂ ਪੈਣਾ। ਠੀਕ ਹੈ ਜੀ। ਉਹ ਖੁਸ਼ ਕਲਾਮ ਹੈ ਅੱਛਾ ਕਲਾਮ ਕਹਤੇ ਹੈਂ, ਹੈ ਉਨਕੇ ਹਾਥ ਮੇਂ ਹੱਕ ਕਾ ਨਿਜ਼ਾਮ ਕਹਤੇ ਹੈਂ। ਅਜ਼ੀਮ ਕਿਤਨਾ ਹਸਨ ਕਾ ਹੈ ਮਰਤਬਾ ਆਰਿਫ ਜਿਨੇ ਹੁਸੈਨ ਵੀ ਆਪਣਾ ਇਮਾਮ ਕਹਤੇ। ਆ ਬਾਤ ਰਵੋ, ਬਹੁਤ ਮਿਹਰਬਾਨੀ ਜੀ। ਓ ਜੀ ਓ ਪੈ, ਬਹੁਤ ਮਿਹਰਬਾਨੀ ਜੀ, ਦਹਾਈ ਸ਼ੁਕਰੀਆ। ਹਮ ਤੁਮਕੋ ਦੁਆ ਦੇਤੇ ਹੈ ਤੁਮ ਹਮਕੋ ਦੁਆ ਦੋ। ਅਜ਼ੀਮ ਕਿਤਨਾ ਹਸਨ ਕਾ ਹੈ ਮਰਤਬਾ ਆਰਿਫ ਜਿਨੇ ਹੁਸੈਨ ਵੀ ਆਪਣਾ, ਅਗਰ ਇਹਨੂੰ ਬੁਲੰਦ ਕਰ ਸਕੋ ਤੇ ਇਸ ਤੋਂ ਬਿਹਤਰ ਸ਼ੇਰ ਪੜਾ, ਜਿਨੇ ਹੁਸੈਨ ਵੀ ਆਪਣਾ ਇਮਾਮ ਕਹਤੇ ਹੈ। ਹੁਸੈਨ ਕਾਇਦ ਆਜ਼ਮ ਹੈ ਹੱਕ ਸ਼ਨਾਸੋ ਕਾ। ਜਾਗਣਾ ਜਾਗਣਾ, ਹੁਸੈਨ ਕਾਇਦ ਆਜ਼ਮ ਹੈ ਹੱਕ ਸ਼ਨਾਸੋ ਕਾ, ਜੋ ਸ਼ਖਸ ਮਾਨਤਾ ਨਹੀਂ ਵੋ ਦਿਲ ਕਾ ਖੋਟਾ ਹੈ। ਜਾਗਣਾ, ਹੁਸੈਨ ਕਾਇਦ ਆਜ਼ਮ ਹੈ ਹੱਕ ਸ਼ਨਾਸੋ ਕਾ, ਜੋ ਸ਼ਖਸ ਮਾਨਤਾ ਨਹੀਂ ਵੋ ਦਿਲ ਕਾ ਖੋਟਾ ਹੈ। ਹੁਸੈਨ ਸਾਰੇ ਜ਼ਮਾਨੇ ਸੇ ਬੜ ਗਿਆ ਲੇਕਿਨ ਕੀਆ ਜੋ ਗੌਰ ਤੋ ਦੇਖਾ ਹਸਨ ਸੇ ਛੋਟਾ ਹੈ। ਆਬਾਦ ਰਹੋ, ਇੰਤਹਾਈ ਸ਼ੁਕਰੀਆ। ਬਸ ਦੋ ਚਾਰ ਮਿੰਟ ਦੀ ਸਮਾਂ ਖਰਾਸ਼ੀ ਜ਼ਾਤੀ ਨਸ਼ੇ ਵਾਸਤੇ, ਇੱਕ ਸੀਧਾ ਤਾਲਬੇ ਦੋ ਕਿਬਲਾ। ਵਾਲਿਦ ਮੋਹਤਰਮ ਫਰਮਾਉਂਦੇ ਨੇ ਕਿ ਹੁਸੈਨ ਬਹੁਤ ਬੜੀ ਸ਼ਖਸੀਅਤ ਦਾ ਨਾਮ। ਮੈਂ ਇੱਥੇ ਕੋਈ ਆਪਣਾ ਮਜਮਾ ਨਹੀਂ ਲੈ ਕੇ ਆਇਆ ਅਤੇ ਸ਼ਰੀਫ ਜ਼ਾਕਰ ਦਾ ਪੁੱਤਰ ਹਾਂ ਅਤੇ ਇਹ ਮੌਲਾ ਦੀ ਮਜਲਿਸ, ਇੱਥੇ 14 ਬਾਦਸ਼ਾਹ ਮੌਜੂਦ ਨੇ ਅਤੇ ਜਿਹੜਾ ਇੱਥੇ ਮੈਂਬਰ ਦੇ ਆ ਕੇ ਵੀ ਝੂਠ ਬਾਲਿਓ ਅਤੇ ਲਾਹਨਤ ਹੈ। ਇੰਜੀ ਗੱਲ ਹੈ ਜੀ। ਹੁਸੈਨ ਲਫਜ਼ ਰਿਸਾਲ ਕਰ ਸਕਣਾ, ਦਿਲ 'ਤੇ ਦਸਤਕ ਦੇਵਣ ਫਿਰ ਬੋਲਣਾ। ਅਗਰ ਤੁਸੀਂ ਨਹੀਂ ਬੋਲੋਗੇ ਤਾਂ ਫਿਰ ਕੀ ਹੋਣਾ, ਮੈਂ ਹੋਰ ਮਿਹਨਤ ਕਰ ਲਵਾਂਗਾ। ਹੁਸੈਨ ਬਹੁਤ ਬੜੀ ਸ਼ਖਸੀਅਤ ਦਾ ਨਾਮ ਹੈ। ਆਗੂਆਂ ਦੇ ਆਗੂ ਦਾ ਨਾਂ ਹੁਸੈਨ ਹੈ, ਲੀਡਰਾਂ ਦੇ ਲੀਡਰ ਦਾ ਨਾਂ ਹੁਸੈਨ ਹੈ। ਬਲਕਿ ਵਾਲਿਦ ਮੋਹਤਰਮ ਦਾ ਇੱਕ ਜੁਮਲਾ ਯਾਦ ਆ ਗਿਆ ਜਿਹਨਾਂ ਉਹਨਾਂ ਨੂੰ ਸੁਣਿਆ, ਉਹ ਫਰਮਾਉਂਦੇ ਨੇ ਕਿ ਨਕਾਰਿਆਂ ਦੇ ਰਾਜ਼ਕ ਦਾ ਨਾਂ ਹੁਸੈਨ ਹੈ। ਆ ਬਾਤ ਰਵੋ ਯਾਰ, ਇੰਤਹਾਈ ਸ਼ੁਕਰੀਆ। ਮਿਲ ਕੇ ਇਬਾਦਤ ਕਰ ਲਓ ਯਾਰ ਜੀ। ਓ ਭਾਈ, ਨਕਾਰਿਆਂ ਦੇ ਰਾਜ਼ਕ ਦਾ ਨਾਂ ਹੁਸੈਨ ਹੈ। ਉਹ ਫਰਮਾਉਂਦੇ ਨੇ ਜਿਹਦੀ ਕੋਈ ਬਾਂਹ ਨਹੀਂ ਫੜਦਾ ਉਹਦੀ ਹੁਸੈਨ ਫੜਦਾ, ਜਿਹਨੂੰ ਕਿਤੋਂ ਖੈਰਾਤ ਨਹੀਂ ਮਿਲਦੀ ਉਹਨੂੰ ਹੁਸੈਨ ਦੇ ਦਰਵਾਜ਼ੇ ਤੋਂ ਮਿਲਦੀ ਹੈ। ਉਹ ਫਰਮਾਉਂਦੇ ਨੇ ਕਿ ਹੁਸੈਨ ਏਡਾ ਵੱਡਾ ਹੈ ਕਿ ਜਿਹੜਾ ਕੰਮ ਵੱਡੇ ਵੱਡੇ ਨਾ ਕਰ ਸਕੇ ਹੁਸੈਨ ਨੇ ਕੀਤਾ। ਬਲਕਿ ਲਫਜ਼ ਬਦਲ ਕੇ ਆਖਾਂ ਕਿ ਜਿਹੜਾ ਕੰਮ ਵੱਡਿਆਂ ਵੱਡਿਆਂ ਨੂੰ ਵੱਡਾ ਲੱਗਾ ਉਹ ਕੰਮ ਹੁਸੈਨ ਦੇ ਨਿੱਕੀਆਂ ਨਿੱਕੀਆਂ ਨੂੰ ਵੀ ਨਿੱਕਾ ਲੱਗਾ। ਬੈਠੇ ਹੋ ਮੇਰੀ ਗੱਲ ਦੀ ਸਮਝ ਆ ਰਹੀ ਹੈ? ਹੁਸੈਨ ਏਡਾ ਵੱਡਾ ਹੈ ਜਿਸ ਦੇ ਜਿੱਡਾ ਕੋਈ ਨਹੀਂ। ਇੱਕ ਪੰਜਾਬੀ ਦੀ ਮਿਸਾਲ ਕਿਬਲਾ ਹੈਦਰ ਬਾਈ, ਹੁਸੈਨ ਏਡਾ ਵੱਡਾ ਹੈ ਜਿਹਦੇ ਜਿੱਡਾ ਕੋਈ ਨਹੀਂ। ਤਵੱਜੋ ਕਰਨਾ, ਕਿਉਂਕਿ ਜਿਹਦੇ ਜਿੱਡਾ ਕੋਈ ਹੋਵੇ ਵੱਡਾ ਨਹੀਂ ਹੁੰਦਾ ਉਹਦੇ ਜਿੱਡਾ ਹੁੰਦਾ। ਹੁਸੈਨ ਏਡਾ ਵੱਡਾ ਹੈ ਜਿਹਦੇ ਜਿੱਡਾ ਕੋਈ ਨਹੀਂ। ਜਿਹੜਾ ਕੰਮ ਵੱਡੇ ਵੱਡੇ ਨਾਲ ਕਰ ਸਕੇ ਹੁਸੈਨ ਉਹ ਕੀਤਾ। ਬਲਕਿ ਇੰਜ ਆਖਾ ਕਿ ਸ਼ਾਮ 'ਚ ਇੱਕ ਬਾਦਸ਼ਾਹ ਬਣ ਗਿਆ, ਸ਼ਾਮ ਦੇ ਵਿੱਚ ਇੱਕ ਬਾਦਸ਼ਾਹ ਬਣ ਗਿਆ, ਉਹ ਬੰਦਾ ਨਾ ਹਾ ਤੇ ਬਾਦਸ਼ਾਹ ਬਣ ਗਿਆ। ਜਾਗਣਾ, ਉਸਦੇ ਪਿਓ ਉਸਨੂੰ ਬਾਦਸ਼ਾਹ ਬਣਾਇਆ, ਨਾਲ ਪੱਕੀ ਕੀਤੀ, ਪੁੱਤਰ ਉਹ ਜਿਹੜਾ ਫੁਲਾਣਾ ਫੁਲਾਣਾ ਬੰਦਾ ਹੈ ਨਾ, ਮੇਰੀ ਜ਼ੁਬਾਨ 'ਤੇ ਸਮਝ ਆ ਰਹੀ, ਮੈਂ ਜਲਦੀ ਮੁਕੇਂਦਾ ਪਿਆ, ਉਹ ਜਿਹੜਾ ਫੁਲਾਣਾ ਫੁਲਾਣਾ ਬੰਦਾ ਹੈ ਉਹਨੂੰ ਚੰਗਾ ਰੋਟੀ ਟੁੱਕਰ ਖਵਾਏਗਾ, ਤੇਰੇ ਹੱਥੇ ਬੈਤ ਕਰ ਲਏ। ਉਹ ਜਿਹੜਾ ਫੁਲਾਣਾ ਫੁਲਾਣਾ ਬੰਦਾ ਹੈ ਉਹਨੂੰ ਚਾਰ ਦਮੜੀਆਂ ਦੇਗਾ, ਤੇਰੇ ਹੱਥੇ ਬੈਤ ਕਰ ਲਏਗਾ। ਉਹ ਜਿਹੜਾ ਫੁਲਾਣਾ ਫੁਲਾਣਾ ਬੰਦਾ ਹੈ ਉਹਨੂੰ ਲਿੱਤਰ ਪੌਲਾ ਕਰੇਗਾ, ਤੇਰੇ ਹੱਥੇ ਬੈਤ ਕਰ ਲਏਗਾ।
लेकिन किसे तख्त ते घुमंड दे विच ना रमी, रसूल दे पुत्र हुसैन तेनू नहीं मनना। जागना जागना जियो पै, रसूल दे पुत्र हुसैन तेनू नहीं मनना। गुफ्तगू दा मुश्किल मोड़ तुहाडे वास्ते नहीं, मेरे वास्ते। रसूल दे पुत्र हुसैन तेनू नहीं मनना। उस आखिया अब्बा मैं तेरा पुत्र हाँ, मैं रसूल नू मनना छड़ दिया। उस आखिया तेनू मैं फिर पे पक्की करना हूं, किसे तख्त ते घुमंड दे विच ना रमी, तू इतना तख्त ते बह के मजबूत नहीं जितना रसूल दा पुत्र मुसल्ले ते बह के मजबूत है। आ बात हो गई, इंतहाई शुक्रिया जियो पै। तू इतना तख्त ते बह के मजबूत नहीं जितना रसूल दा पुत्र मुसल्ले ते बह के मजबूत है। उस आख्या हुसैन मैनू ना मनेगा फिर क्या है? उस आख्या फिर ही तो है। उस आख्या हुसैन मैनू नहीं मनदा, मैं रसूल दे कानून नू खत्म कर देंगा। जागना, ओदियां कदरां खत्म कर देंगा। आधा राना शाम वाले दे पुत्र ने शाम च बह के गल की, मदीने वाले दे पुत्र ने मदीने च बह के सुन ली। जियो पै। रसूल दा पुत्र अली दे लहजे च बोल के आता है, ओ कौन है मेरे नाने दे कानून नू हथ पावन वाला, मेरा नाना कोई लावारिस है? मैं उस दियां कदरां खत्म कर देंगा, ओदे कानून खत्म कर देंगा। बस शाम वाला शाम च टुर पिया, मदीने वाले दा कानून खत्म कर, मदीने वाला मदीने च टुर पिया, शाम वाले का कानून खत्म करन। जागना, ये चार जुमले तुसा सुन ले, इंशाला मैं पूरा साल दुआव दसो। वालिद मोहतरम के चार जुमले ने आंदे ने टुरन टुरन का अपना अंदाज, शाम वाला शाम च टुर पिया, मदीने वाले का कानून खत्म करन, मदीने वाला मदीने च टुर पिया, शाम वाले का कानून खत्म करन, टुरन टुरन का अपना अंदाज। जागना, वह आंदे ने कि शाम वाला अपनी खानदानी बेहयाई लैके टुर पिया, मदीने वाला खानदानी मुस्तफाई लैके टुर पिया। आ बहादुर वो इंतहाई शुक्रिया। बल्कि सरकार अबू तालब की शान एक जुमला फरमाते हैं कि शाम वाला अपने दादे अबू सुफियान का तरीका लेके टुर पिया, मदीने वाला अपने दादे इमरान का सलीका लेके टुर पिया, शाम वाला बड़िया बड़िया नू लेके टुर पिया, मदीने वाला निक्किया निक्किया नू लेके टुर पिया, शाम वाला खजानिया के मूँह खोल के टुर पिया, मदीने वाला ख्वाहिशात के दरवाजे बंद करके टुर पिया, शाम वाला आबादी च रह के परेशान। जागना, शाम वाला आबादी च रह के परेशान, मदीने वाला जंगल च रह के मुतमिन। बल्कि सरे रा आमना सामना हो गया, मुकामा सरे रा एक जगह ते आमना सामना हो गया। 5-7 घंटे दुआ घर ने एक दूजे के कानून नू खत्म करन ते सर्फ कीते। इंशाला जो नतीजा देंगे हर लब अली करे सी। मैं नहीं आखना कि फलाने बंद ने नारा नहीं मारा तो उन्होंने फालज हो जाना, कख नहीं होना, मौला के मनने वाले कख नहीं होता। यह भी ट्रेंड चलिया जेड़ा जेड़ा हलाली हाथ चुक के नारा मारे, वही दसो मजलस कोई हरामी भी होता? ये तो सारे हलाली ने, जो नतीजा देंगे हर लब अली करे गल जी। एक जगह से आमना सामना हो गया 5-7 घंटे जियो जी, मालिक तुहानू शिफाए कुली अता फरमावे। 5-7 घंटे दुआ घर ने एक दूजे के कानून नू खत्म करन दे सर्व कीते। नतीजा क्या निकलिया? शाम वाला तख्ते बह के जिले दी गहराइयां च दफन हो गया। जागना यार, शाम वाला तख्ते बह के जिले दी गहराइयां च दफन हो गया, मदीने वाला मिट्टी ते बिखर के अर्श नशीन हो गया। जागना जागना, बल्कि इंज आखा कि शाम वाला जिंदा रह के मदीने ना पहुंच सकिया, मदीने वाला मर के शाम पहुंच गया। जियो पै। जो सईद साजिदीन दी दरबार च पेशी थई है ना, वह कुत्ता तख्त ते बैठे बड़े गरूर ते नकवत नाल दा, सजाद तेरे प्यो ने थोड़े सारे बंदे लैके एडी वड्डी सल्तनत नाल मुकाबला कीता, तुसा क्या खटिया, तुसी जीते हो कि मैं? मेरा मौला खामोश। उस भरपूर आवाज ना के सजाद मैं एक सवाल किए कि तेरे प्यू ने चंद नफूस लैके एडे वे लश्करों सिपाह का मुकाबला किया, तुसा क्या खटे, तुसी जीते हो कि मैं? मेरे मौला फरमेंद ने तू ते मैं दो मुतहारिक फरीक हाँ, तू ते मैं दो मुतहारिक फरीक हाँ, तेनू को पुछी तू आख से तू जित गया, मैनू को पुछी मैं आखसा मैं जित गया, चंगी गल नहीं, तू भी चुप रहो मैं भी चुप रही, ना फैसला वक्त को करवा लीए।
جاگنا یار جاگنا، فیصلہ وقت کو کروا لیے جاگنا. اس کے سجاد وقت بھی کدی بولن؟ مولا فرمیندے نے وقت ہر وقت بولتا لیکن جاہل دی آواز نہیں سن سکتا. نالے یاد رکھی جدو وقت بولے انہوں چپ ہی کوئی نہیں کرا سکتا. نالے یہ بھی یاد رکھی جدو وقت بولے گا ہمیشہ سچ بولے گا. اس آخیا سجاد مینوں قائل کر وقت کیویں بولے گا؟ مولا فرمیندے نے ہنے بولے گا سب دے سامنے بولے گا. اس آخیا مینوں قائل کر. مولا فرمیندے نے چھ ڈسا شہر کی دے؟ وہ آخیا میرا جاگنا. شہر کی دے؟ اس آخیا میرا. مولا فرمایا حکومت کی دیے؟ اس آخیا میری. مولا فرمایا مسیتاں دے قبضے کی دن؟ اس آخیا میرے. مولا فرمایا مولویاں نوں تنہا کون دیندا ہے؟ اس آخیا میں. مولا فرمیندے نے ہو گیا فیصلہ. اس آخیا مینوں قائل کر. مولا فرمیندے نے شہر بھی تیرا، حکومت بھی تیری، مسیتاں دے قبضے بھی تیرے، بانگے تنہا بھی تیرے تو کھندن. ہن اذان سن لی، اوچ تیرے پیو دن آ گیا، تو جت گیا جے میرے دن آیا میں جت گیا. آباد رہو. ایک قصیدہ جی فرمائشی تے ایک بندے طالب اجازت جی سارے دی. ہماری آرزو حسین ہے. قصیدہ خانی کوئی شغل نہیں، ایک پیغام دا موثر ذریعہ ہے. جڑیاں تہانوں کسے مولوی نے سات اٹھ کتاباں پڑھ کے ایک گھنٹے دا مضمون سنانا ہے، چنگا شاعر ایک شعر چ بند کر چھڑدا. اجازت جی کسی دسواں. ہماری آرزو حسین ہے، یا حسین ہے، ہماری آرزو حسین ہے، ہماری آرزو. پچھلے بھی ذرا بولو، ہماری آرزو، ہماری آرزو، ہماری آرزو. اجازت فرد ثانی پڑھا. جو ہے رسول کا چمن، جو ہے رسول کا چمن، علی بطول اور حسن، سبھی کی رنگ و بو حسین. آباد رہو. جیو پہ. میں اینی جلدی کدی بھی نہیں پڑھیا کیونکہ زاکری دا تے جلدی دا جوڑ کو نہیں، لیکن میرے پیچھے ہستیاں ایڈیاں وڈیاں نے جنہوں میں زیادہ تر بٹھانا نہیں چاہتا. جو ہے رسول کا چمن، علی بطول اور حسن، سبھی کی رنگ و بو، سبھی کی رنگ و بو. بغیر توضیع شری کائنات تو قیمتی شعر پڑھ لگا. پہلی دو سطرہ تو ارسال کی، انشاءاللہ میں کامیابی سمجھوں گا. جو ہے رسول کا چمن، علی بطول اور حسن، سبھی کی رنگ و بو، سبھی کی رنگ و بو. یہ فرض کی اذان ہے، کچھ اس طرح کا عبد ہے، عبادتوں کی جان ہے. جگنا یہ دی ہے دی پناہ ہے، یہ دی ہے دی پناہ ہے، بنا لا الہ ہے، بقائے اللہ حسین. آباد رہو. انتہائی شکریہ. جیو پہ. الحمدللہ رب العالمین. جیو پہ. الحمدللہ رب العالمین. بقائے اللہ حسین ہے، سبھی کی رنگوں. سارے نماز پڑھ دے بھی نے لیکن جنہ دی قبول نہیں ہوندی انہاں واسطے میسج ہے، بقائے اللہ حسین ہے. بہت خوبصورت شعر تہاڈے حوالے کر لگا، اگر تیرا اے ادا کو کافی آئے گا انشاءاللہ. حیدر بھائی شاعر بیٹھے نے، انہاں کول میں خصوصی داد لینی ہے. بقائے اللہ حسین ہے، سبھی کی رنگوں بو حسین ہے. جڑے بندے نماز پڑھتے ہیں انہوں دی قبول نہیں ہوتی، انہوں نے چھوٹا سارا میسج دینا چاہنا. نجات ہے نماز پر، مگر نہیں پہ ناز کر، نماز تجھی کو یاد ہے تو یاد یہ براز کر، کیڑا تو جتنا پاک باز ہے
جتنا پاک باز ہے قبول تب نماز ہے اگر تیرا وضو حسین ہے۔ گل یہ جیڈا وڈا ذاکر فکرا پڑھیا ہے نا نارا اوڈا وڈا ہونا چاہیے میں تو قرآن لے لو آج تو پیچھا بندے بولے ہی نہیں بندہ ہے کہ نا بابا جی ایک بندے دی اما بیمار آئی تو وہ کرے ہائے حال ہوئے اس کیا ماں ایک ری اللہ رسول دا بھی نا لے لے یا علی دا نا لے لے مولا صحت ٹھیک چکر سی اس کیا پترا اگلے پار دو ویری لے آئے اجے طبیعت نو چیڑ ہوئی علی دا نا بیماریاں گلیند ہے گل سنو علی دا نا شفا ہے نارا ایڈا وڈا لاؤ آواز نجف فڑے گنبد تک جاوے کہ نارا بوانے چ لگا ہے دوے بازو بلند کر کے نعرہ حیدری۔ اے بزرگاں شفقت فرمائیے انہاں نعرہ لوایا ہے انہاں دا عقیدہ ویکھ کے تہاڈا عقیدہ ویکھ کے 4-17 مینوں وی یاد آ گئے نے کہ اے دشمن علی تیرا بچنا محال ہے جاگنا ہے دشمن علی تیرا بچنا محال ہے تو جس جگہ پہ بھی ہے موالی کی حد میں ہے جاگنا ہے دشمن علی تیرا بچنا محال ہے تو جس جگہ پہ بھی ہے موالی کی حد میں ہے اور عارف کی بات ہے کسی دم نہ بھولنا ہاتھوں سے دور ہے تو تبرے کی زد میں ہے۔ آباد رہو انتہائی شکریہ آباد رہو انتہائی شکریہ۔ اگر تیرا وضو حسین ہے اجازت سو بہتر شعر پڑھا اگر تیرا وضو حسین ہے جی میں پھر پڑھوں نجات ہے نماز پڑھ مگر نہیں پہ ناز کئی نماز تجھ کو یاد ہے تو یاد یہ براز کر کیڑا تو جتنا پاک باز ہے تو جتنا پاک باز ہے قبول تب نماز ہے اگر تیرا وضو حسین حیدر بھائی اگر تیرا وضو حسین ہے اے شیر میں وہ پڑھ لگا جی دن تے رات کھلو کے بھی داد دے وہ تے حق نہیں ادا کر سکتے۔ معصوم علیہ السلام فرماندے نے کہ بعض کیفیتیں ایسی ہوندیاں نے کہ اسی وہ بن جانے وہ اسی بن جاندا ہے لیکن اللہ اللہ ہے اسی اسی ہاں۔ بعض کیفیتیں ایسی ہوندیاں نے اسی وہ بن جانے ہاں وہ اسی بن جاندا ہے لیکن اللہ اللہ ہے اسی اسی ہاں۔ انہاں کیفیتاں جو ایک کیفیت مینوں یاد ہے جڑی میں سنا لگا جناب عمل نہیں رواج پر نظر نہیں سماج پر ہے ہر طرح وضعیتیں اثر نہیں مزاج پر جگنا میرے خدا تو ہی بتا میرے خدا تو ہی بتا ہے یہ خدا بنا ہوا یا کربلا میں تو حسین ہے۔ آباد رہو یار انتہائی شکریہ جی اوپر آباد رہو انتہائی شکریہ بہت مہربانی بہت مہربانی جی پھر موقع بن سی تو میں تفصیلن قصیدہ پڑھتا تے بند میں ایک ہی پڑھنا ایک شعر دے بس طالب دعا بس خیر ہو نہیں سپیڈ کے ڈان دا ٹائم نہیں جناب پیچھے پڑھن والے کافی بیٹھے نے میری ہو گئی جناب جو بھی منگے گا وہ تینو ٹھیک ٹھاک دین گے میرا دل ایک پنجابی کسی دے پڑھا جو بھی منگے گا وہ تینو ٹھیک ٹھاک دین گے جو بھی منگے گا وہ تینو ٹھیک ٹھاک دین گے جو بھی منگے گا
بازو بلند کر کے حیدری دین گے اجازت فرد ثانی بنا ٹھاک دین گے پیارے حسن حسین نال بانگا پیارے حسن حسین نال گا پھر جیڑی جیڑی چیز بھی تو چاہیں گا تینو نبی پاک دین ٹھیک ٹھاک حیدری ٹھیک ٹھاک دین گے نبی پاک دین گے بغیر تو تسری حیدر بھائی شیر ٹھیک ٹھاک دین گے ایک مشورہ دینا چاہنا ٹھیک ٹھاک دین گے سید نگری جی کھلو کے سیدنا دے حوالے نے شیر پڑھنا چاہنا ٹھیک ٹھاک دین گے نبی پاک دین گے سیدان دی خوشی نال خوشی جے مناویں گا میں تو لکھوا لے سیدھا جنتا چ جاویں گا آباد رہو انتہائی شکریہ سیدان دی خوشی نال خوشی جے مناویں گا میں تو لکھوا جنتا چ جاویں گا سیدان دی خوشی نال جاگنا میں تو لکھوا لے سیدھا جنتا چ جاویں گا اوتھے دین گیا محالی الا دے اوتھے دین گیا الا جان دے نالے رج رج کو سر پلان گے تے ودیا خوراک دین گے طالبے دعا جڑے شیر لی محنت کیتی ہے او ایک نادا مصرا سنیا غارا چ رون والے نوں ورشا تے بلایا جانا ہے او جدو اس ڈیوٹی چ نہیں ساں ادو اس مصرے دی سمجھ نہیں سی جدو اس نوکری چاہے پھر پتا لگا کہ اللہ دا نبی واقعی روندا سی لیکن لوکاں دی جان نوں روندا سی ساری دیہڑی لوکاں دے کم کرنے رات نوں نتیجہ کی ملنا ہے تے نیڑے نہ جائے جے بڑا جادوگر اس ویلے آخیا میرا اللہ ہے میں نہ لوگوں دے پیچھے پیار لے کے جانا میرے پیچھے تلوار لے کے آن دن میں نہ دے رستے ہموار کرنا ہے میرے رستے دشوار کریں دن ٹھیک ٹھاک دین گے نبی پاک دین گے خوراک دین گے کافیہ تو ساگے سنے آیا تے جناب منو باہر بشک کیر لے آج ٹھیک ٹھاک دین گے نبی پاک دین گے خوراک دین گے آخیا میرا اللہ میں نہ لوگوں دے پیچھے پیار لے کے جانا میرے پیچھے تلوار لے کے آن دن میں نہ دے رستے ہموار کریں نہ میرے رستے دشوار کریں دن فرمانے قدرت ہویا میرا حبیب مونجا نہ تھی جو کچھ ہو رہا میں ویکھ رہا جو کچھ میں کرنا مینوں پتہ ہے آکھے اللہ جی تساں کیا کرنا ہے فرمانے قدرت ہویا تیری ریاضتاں دا میں وی مول پاواں گا دنو دن ایڈا تیرا رتبہ وداواں گا ٹھیک ٹھاک دین گے نبی پاک دین گے تیری ریاضتاں دا میں وی مول پاواں گا دنو ایڈا تیرا رتبہ جگڑا یارے عزتاں دا میں بھی مل پاواں گا دنوں دن ایڈا تیرا داواں گا جڑے بندے تیرا رستہ نے ڈک دے جڑے رستہ نے ڈک دے جڑے اج تینوں ویکھ وی نہیں سکدے او کل تینوں ساک دین گے آباد رہو یار انتہائی شکریہ انتہائی شکریہ آخیا میرا اللہ میں نہ لوگوں کے پیچھے پیار لے کے جانا ہے میرے پیچھے تلوار لے کے آن دن فرمانے قدرت ہویا میرا حبیب مونجا نہ تھی جو کچھ ہو رہا میں ویکھ رہا جو کچھ میں کرنا مینوں پتا ہے آخیا اللہ جی تساں کیا کرنا ہے فرمانے قدرت ہویا تیری ریاضتاں دا میں بھی مل پاواں گا دنوں دن ایڈا تیرا رتبہ ودا گا تیری ریاضتاں دا میں بھی مل پاواں گا دنوں دن رتبہ وداواں گا جڑے بندے تیرا رستہ نہ ڈک دے او کل تینو ساک دین گے ادبیاں سارے ہاشمی بھلا ہوئے وسدے رہو آدھا رانا تسی بڑے چنگے لوگ ہو تسی اس مقدمے دے مدعی بن گئے جی ایف آئی آر ہی صحیح نہیں ملتی بھلا ہوئے اللہ دا حبیب راضی ہوئے جتنے مرضی فضائل پڑھ لیے قصیدے پڑھ لیے نعرے لا لیے لیکن جتنا چر ذکر مصائب نہ پڑھیے مجلس چاہیے ڈوکھے پاس والی دا حق نہیں ادا
ਤੁਸੀਂ ਬੜੇ ਚੰਗੇ ਲੋਕ ਉਸ ਮੁਕੱਦਮੇ ਦੇ ਮਦਈ ਬਣ ਗਏ ਹੋ ਜਿਹਦੀ FIR ਹੀ ਸਹੀ ਨਹੀਂ ਮਿਲਦੀ। ਵਰਨਾ ਕਿਬਲਾ ਜੇ ਕੋਈ ਦਫ਼ਨ ਹੀ ਕੋਈ ਨਾ ਕਰੇ ਉਹਨਾਂ ਦੀਆਂ ਮਜਲਸਾਂ ਕੌਣ ਕਰਵਾਉਂਦਾ? ਆਬਾਦ ਰਹੋ, ਹਾਏ ਨਹੀਂ ਆਮੀਨ ਹੈ ਤੁਹਾਡੀ, ਅੱਲਾ ਦਾ ਹਬੀਬ ਰਾਜ਼ੀ ਹੋਵੇ, ਮੌਲਾ ਮੁਕਾਣਾ ਕਬੂਲ ਫਰਮਾਵੇ। ਕਿਬਲਾ ਜਿਨ੍ਹਾਂ ਨੂੰ ਪੂਰਾ ਕਫ਼ਨ ਹੀ ਨਸੀਬ ਨਾ ਹੋਵੇ ਉਹਨਾਂ ਦੀਆਂ ਮਜਲਸਾਂ ਕਰਵਾਉਂਦੇ ਹੋ, ਬਲਕਿ ਇੰਜ ਆਖਾਂਗੇ ਲੋਕਾਂ ਨੂੰ ਸ਼ਹਿਰਾਂ ਦੇ ਵਾਕਿਆਤ ਭੁੱਲ ਗਏ, ਤੁਹਾਨੂੰ ਜੰਗਲ ਦਾ ਨਾ ਭੁੱਲਿਆ। ਆਬਾਦ ਰਹੋ। ਤੋ ਕਫ਼ਨ ਤੋਂ ਇੱਕ ਗੱਲ ਦੇ ਮਨ 'ਚ ਆ ਗਈ ਕਿ ਮੇਰਾ ਮੌਲਾ ਸੈਯਦੋ ਸਾਜਦੀਨ ਆਪਣੇ ਚਾਚੇ ਅਬਾਸ ਦਾ ਆਸ਼ਕ ਹੈ, ਆਉਂਦਿਆਂ ਨਾਲ ਘਰ 'ਚ ਫੂੜੀ ਪਾਈ ਸੀ। ਜਿਹੜੇ ਵੀ ਸ਼ਹਦਾ ਦਾ ਨਾਮ ਆਉਂਦਾ ਹੀ ਨਾ ਮੁਕਾਣੀ, ਉਹ ਮੇਰਾ ਮੌਲਾ ਬਹਿ ਕੇ ਰੋਂਦਾ ਹੈ, ਅਤੇ ਜਦੋਂ ਨਾਮ ਆਉਂਦਾ ਹੀ ਨਾ ਅਲਮਾ ਵਾਲੇ ਦਾ, ਮੇਰਾ ਮੌਲਾ ਉੱਠੀ ਵੀ ਪਾਉਂਦਾ ਹੀ, ਵੈਣ ਬੁਲੰਦ ਹੁੰਦੇ ਹਨ, ਰੋ ਰੋ ਕੇ ਆਦਾ ਸਦਕੇ ਜਾਵਾਂ ਚਾਚਾ ਤੇਰੀ ਚੁੱਪ ਤੋਂ, ਸਾਡੀ ਚੁੱਪ 'ਚ ਚੁੱਪ ਕਰਕੇ ਦੁਨੀਆ ਤੋਂ ਡਰ ਗਈ। ਆਉਂਦਿਆਂ ਨਾਲ ਪੁੱਛਿਆ, ਭਲਾ ਹੋਵੇ ਮੇਰੇ ਚਾਚੇ ਅਬਾਸ ਦੀ ਕਬਰ ਕਿੱਥੇ? ਜਾਬਰ ਦੱਸਿਆ, ਇਹ ਤੇਰੇ ਚਾਚੇ ਅਬਾਸ ਦੀ ਕਬਰ, ਮੇਰੇ ਮੌਲਾ ਨੇ ਠੱਡਾ ਸਾਹ ਭਰਿਆ। ਇੱਕ ਵਾਰੀ ਜਾਬਰ ਵੱਲੋਂ ਡਿਠਾਏ, ਇੱਕ ਵਾਰੀ ਕਬਰ ਵੱਲੋਂ ਡਿਠਾਏ, ਰੋ ਕੇ ਫਰਮਾਇਆ, ਤੂੰ ਆਦਾ ਤੇ ਮੈਂ ਮੰਨ ਲੈਂਦਾ, ਲੇਕਿਨ ਮੇਰੇ ਚਾਚੇ ਅਬਾਸ ਦਾ ਕੱਦ ਇਤਨਾ ਛੋਟਾ ਨਹੀਂ, ਮੇਰਾ ਚਾਚਾ ਅਬਾਸ ਤੇ ਕੜੀਅਲ ਜਵਾਨ ਆਈ। ਤੋ ਕਿਬਲਾ, ਤੁਸੀਂ ਉਸ ਮੁਕੱਦਮੇ ਦੇ ਮਦਈ ਬਣ ਗਏ ਹੋ ਜਿਨ੍ਹਾਂ ਨੂੰ ਪੂਰੀਆਂ ਕਬਰਾਂ ਵੀ ਨਸੀਬ ਨਹੀਂ ਹੋਣ। ਇੱਕ ਬੰਦ ਸ਼ੁਰੂ ਕੀਤਾ ਹੈ, ਅੱਲਾ ਕਰੇ ਮੈਂ ਪੜ੍ਹ ਸੰਗਾ। ਸਜਾਦ ਦਾ ਸਬਰ ਕਮਾਲੇ, ਆਬਾਦ ਰਵੋ, ਅੱਲਾ ਦਾ ਹਬੀਬ ਰਾਜ਼ੀ ਹੋਵੇ। ਸਜਾਦ ਦਾ ਸਬਰ ਕਮਾਲੇ, ਜੈ ਹਾਸ਼ਮੀ ਹੋ ਕੇ ਸ਼ਾਮ ਤਾਈਂ ਕੀਤਾ ਸਫ਼ਰ ਸ਼ਿਮਰ, ਅੱਲਾ ਦਾ ਹਬੀਬ ਰਾਜ਼ੀ ਹੋਵੇ, ਮੌਲਾ ਮੁਕਾਣਾ ਕਬੂਲ ਫਰਮਾਵੇ। ਜੈ ਹਾਸ਼ਮੀ ਹੋ ਕੇ ਸ਼ਾਮ ਤਾਈਂ ਕੀਤਾ ਸਫ਼ਰ, ਅੱਲਾ ਦਾ ਹਬੀਬ ਰਾਜ਼ੀ ਹੋਵੇ। ਜਦਾ ਪੁੱਫੀਆਂ ਨੇ